ਜਹਾਜ਼ਾਂ ਵਿੱਚ ਪੈਰ ਨੇ ਤੇ ਟੂਰਾਂ ਉੱਤੇ ਟੂਰ ਨੇ ਰਹਿਮਤਾਂ ਤਾਂ ਬਹੁਤੀਆਂ ਨੇ ਈਗੋਂ ਤੋਂ ਦੂਰ ਨੇ set your entire empire on fire so give me your mic without a wire ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ ਹੋਪ ਸੋ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਰਿਐਕਟ ਕਰਨ ਜਾ ਰਹੇ ਹਾਂ ਬਈ ਅਸਮਾਨ ਸੌਂਗ ਬਾਈ ਗੁਲਾਬ ਸਿੱਧੂ ਬਾਈ, ਨਾਲ ਹੈਗੇ ਆ ਗੁਰਲੇਜ ਅਖਤਰ, ਅਤੇ ਬਾਕੀ ਜੇ ਮਿਊਜ਼ਿਕ ਦੀ ਗੱਲ ਕਰੀਏ ਮਿਊਜ਼ਿਕ ਕੈਫੀ ਬਾਈ ਦਾ, ਲਿਰਿਕਸ ਹੈਗੇ ਆ ਨਵ ਬਾਈ ਦੇ, ਫੀਮੇਲ ਲੀਡ ਹੈਗੇ ਆ ਦਵਨੀਤ ਕੌਰ, ਅਤੇ ਇੰਡੀਆ ਦੀ ਡੀ ਓ ਪੀ ਆ ਜਿਹੜੀ ਉਹ ਹੈਗੀ ਆ ਹਨੀ ਕੈਮ ਦੀ, ਕਨੇਡਾ ਦੀ ਜਿਹੜੀ ਡੀ ਓ ਪੀ ਆ ਉਹ ਹੈਗੀ ਆ ਗਗਨ ਦਿਓਲ ਅਤੇ ਗਗਨ ਜੌਹਲ ਬਾਈ ਦੀ, ਅਤੇ ਬਾਕੀ ਜੇ ਵੀਡੀਓ ਦੀ ਗੱਲ ਕਰੀਏ ਤਾਂ ਉਹ ਜਿਹੜੀ ਪੂਰੀ ਵੀਡੀਓ ਆ ਹੌਕ ਟੈਗ ਦੀ ਆ। ਸੋ ਦੇਖਦੇ ਆ ਗਾਣਾ ਕਿਵੇਂ ਹੁੰਦਾ ਕਿਵੇਂ ਨਹੀਂ। ਸੋ ਬਿਨਾਂ ਟਾਈਮ ਖਰਾਬ ਕੀਤੇ ਸ਼ੁਰੂ ਕਰਦੇ ਹਾਂ ਇਹਦੀ ਇਹ ਵੀਡੀਓ। ਜੱਟੀਏ ਜਵਾਨ ਨਾ ਕਰੇ ਉਹ ਸਾਡੀ ਜੁੱਤੀ ਗੱਲ ਕਰੇ ਤੇਰੇ ਨਖਰੇ ਦੇ ਨਾਲ ਸਾਡੀ ਟੋਰ ਗੱਲ ਕੁੜੇ ਅਸਮਾਨ ਨਾ ਕਰੇ ਟੋਰ ਗੱਲ ਕੁੜੇ ਅਸਮਾਨ ਨਾ ਕਰੇ ਸਾਡੀ ਨਾਈਸ ਯਾਰ ਨਾਈਸ ਘੈਂਟ ਗੱਲਾਂ ਕੀਤੀਆਂ ਗਈਆਂ ਇੱਥੇ ਜੀ ਵੀ ਗੱਲ ਇੱਕ ਬਹੁਤ ਘੈਂਟ ਕੀਤੀ ਗਈ ਸੀ। ਇੱਕ ਮਿੰਟ ਦੁਬਾਰੇ ਸੁਣਦੇ ਆਪਾਂ ਹਾਂ ਉੱਥੇ ਕੰਟਰੈਕਟਾਂ ਦੀ ਲੋੜ ਨਹੀਂ ਪੈਂਦੀ ਜਿੱਥੇ ਅਸੀਂ ਜ਼ਬਾਨ ਨਾ ਬੋਲ ਕਰ ਦਿੰਦੇ ਹਾਂ। ਨਾਈਸ ਬਾਈ ਨਾਈਸ ਅੱਗੇ ਸੁਣਦੇ ਹਾਂ ਸਾਡੀ ਜੁੱਤੀ ਗੱਲ ਕਰੇ ਤੇਰੇ ਨਖਰੇ ਦੇ ਨਾਲ ਖੈੜੀ ਲੈਕ ਬੇਬੀ ਖੂਨ ਰਗਾ ਚ ਪੰਜਾਬ ਦਾ ਕੈਲੀ ਦੀ ਦੁਕਾਨ ਹੈ ਪੱਥਰ ਤੇ ਲੀਕ ਜੱਟਾ ਜੱਟੀ ਦੀ ਜ਼ੁਬਾਨ ਹੈ ਮਰਦੀ ਕਿਹਾ ਮੈਂ ਦੁਨੀਆ ਦੀ ਕਿਹੜ ਕਿੱਥੇ ਹੈ ਉੱਥੇ ਉੱਥੇ ਮੇਲਾ ਮੇਰੇ ਪੈਰ ਜਿੱਥੇ ਜਿੱਥੇ ਹੈ। ਯਾਰ AI ਦੀ ਬਹੁਤ ਵਰਤੋਂ ਕਰਨ ਲੱਗ ਗਏ ਬਈ ਆਹ ਮਤਲਬ VFX ਵਗੈਰਾ ਦੀ ਬਹੁਤ ਜ਼ਿਆਦਾ ਆਪਣੀ ਪੰਜਾਬੀ ਮਿਊਜ਼ਿਕ ਵੀਡੀਓ ਦੇ ਵਿੱਚ ਤਾਂ ਕਾਫੀ ਜ਼ਿਆਦਾ ਵਧ ਗਿਆ ਕੰਮ ਇਹ ਜਾਂ ਤਾਂ ਅਰੋੜੇ ਬਾਈ ਨੇ ਕੀਤਾ ਹੈ ਨਾ VFX ਵਗੈਰਾ ਅਤੇ ਘੈਂਟ ਲੱਗਦੀ ਯਾਰ ਚੀਜ਼ ਆਹ ਦੇਖੋ ਜਿਹੜਾ ਪਿੱਛੇ ਮਤਲਬ ਸਿੰਪਲ ਇੱਕ ਸ਼ਾਟ ਹੈਗਾ ਤੇ ਉਹਦੇ ਪਿੱਛੇ VFX ਲਾ ਕੇ ਤੇ ਖਤਰਨਾਕ ਬਣਾ ਦਿੱਤੀ ਚੀਜ਼। ਆਹ ਦੇਖੋ ਇਹਦਾ ਪੂਰੇ ਮੇਣੋ ਮੇਣੀ ਹੋਈ ਜਾਂਦੇ ਆ ਬਾਬਿਓ ਯਾਰ ਬਹੁਤ ਘੈਂਟ ਚੀਜ਼ ਲੱਗਦੀ ਹੈ ਮੈਨੂੰ ਬਾਈ ਵੀਡੀਓ ਦੇ ਵਿੱਚ ਨਾ ਕਾਫੀ ਘੈਂਟ ਕੰਮ ਕੀਤਾ ਗਿਆ ਬਾਈ ਮੈਨੂੰ ਖਾਸ ਕਰਕੇ ਆ ਜਿਹੜੇ VFX ਵਗੈਰਾ AI ਟਾਈਪ ਚੀਜ਼ਾਂ ਬਣਾਈਆਂ ਗਈਆਂ ਹੈ ਨਾ ਸ਼ਾਰਟ ਲਏ ਗਏ ਆ ਇਹ ਚੀਜ਼ ਬਹੁਤ ਘੈਂਟ ਲੱਗਦੀ ਯਾਰ। ਆ ਦੇਖਿਓ ਹੁਣ ਤੁਸੀਂ ਟਰੈਕਟਰ ਵਾਲਾ ਸ਼ਾਰਟ ਆਊਗਾ ਅਤੇ ਮਤਲਬ ਘੈਂਟ ਚੀਜ਼ ਆ ਯਾਰ ਉਹ VFX ਨਾਲ ਕ੍ਰੀਏਟ ਕੀਤੀ ਗਈ ਆ ਚੀਜ਼ ਅਤੇ ਉਹ ਘੈਂਟ ਲੱਗਦੀ ਆ ਜਹਾਜ਼ਾਂ ਵਿੱਚ ਪੈਰ ਨੇ ਤੇ ਟੂਰਾਂ ਉੱਤੇ ਟੂਰ ਨੇ ਰਹਿਮਤਾਂ ਤਾਂ ਬਹੁਤੀਆਂ ਨੇ ਈਗੋਂ ਤੋਂ ਦੂਰ ਨੇ ਉਹ ਮੜਕ ਆਸਟ੍ਰੇਲੀਅਨ ਲੌਂਗ ਕੋਟ ਫੱਬਦੇ ਨੇ ਪਿੱਲੋ ਸਾਡੀ ਟੌਰੀ ਉੱਤੇ ਰੋਜ਼ ਨੋਟ ਲੱਗਦੇ ਨੇ ਆ ਦੇਖੋ ਇੱਕ ਟੱਪੇ ਦੇ ਵਿੱਚ ਉਹਨਾਂ ਨੇ ਕਿੰਨੀਆਂ ਟ੍ਰਾਂਜੀਸ਼ਨਾਂ ਲਾਤੀਆਂ ਮਤਲਬ ਬਹੁਤ ਜ਼ਿਆਦਾ ਹੈਵੀਲੀ ਐਡਿਟ ਕੀਤੀ ਗਈ ਆ ਵੀਡੀਓ ਤੇ ਤੁਸੀਂ ਮਤਲਬ ਇੱਥੇ ਸੁਣ ਦੇਖੋ ਧਿਆਨ ਨਾਲ ਇੱਥੇ ਪੈਰ ਨੇ ਤੇ ਟੂਰਾਂ ਉੱਤੇ ਟੂਰ ਨੇ ਰਹਿਮਤਾਂ ਤਾਂ ਬਹੁਤੀਆਂ ਨੇ ਈਗੋਂ ਤੋਂ ਦੂਰ ਨੇ ਸਾਡੀ ਜੁੱਤੀ ਗੱਲ ਕਰੇ ਤੇਰੇ ਨਖਰੇ ਦੇ ਨਾਲ ਸਾਡੀ ਟੋਰ ਗੱਲ ਕੁੜੇ ਅਸਮਾਨ ਨਾ ਕਰੇ ਟੋਰ ਗੱਲ ਕੁੜੇ ਅਸਮਾਨ ਨਾ ਕਰੇ ਸਾਡੀ ਜੁੱਤੀ ਗੱਲ ਕਰੇ ਤੇਰੇ ਨਖਰੇ ਦੇ ਨਾਲ ਕਿੰਨਿਆਂ ਦੇ ਦਿਲਾਂ ਨੂੰ ਪੈਣਾ ਚ ਲਤਾੜਦਾ ਅੱਡੀ ਥੱਲੇ ਆ ਜਾਵੇ ਜੇ ਪਹੁੰਚਾ ਸਲਵਾਰ ਦਾ ਤੇਰੇ ਜਿਹੇ ਪੱਟਣੇ ਤਾਂ ਖੇਡਿਆਂ ਤੇ ਮਿੰਟ ਦੀ ਸੀਨਿਆਂ ਨੂੰ ਚੀਰ ਜਾਂਦਾ ਨਖਰਾ ਹੋਵੇ ਨਾਰ ਦਾ ਇਹ ਤਾਂ ਯਾਰ ਬਾਲੀ ਹੋ ਰਹੀ ਆ ਦੇ ਬਾਈ ਜਵਾਬ ਕੋਈ ਨਾ ਕੋਈ ਚੰਗਾ ਯਾਰ ਵੇਲੇ ਖਰਚ ਲਿਖਾ ਲੇਗਾ ਵੇ ਹੋਰ ਨੂਰੀ ਵਰਗੀ ਐਡਾ ਕਿ ਮੈਂ ਤੈਨੂੰ ਸਰਦੂਲ ਸਮਝਾਂ ਮੇਰੀ ਅੱਖ ਗੱਲ ਕਰੇ ਤੇਰੇ ਵਰਗਿਆਂ ਦੇ ਨਾਲ ਬੋਲ ਮੂੰਹ ਵਿੱਚ ਬੋਲਣੇ ਫਜ਼ੂਲ ਸਮਝਾਂ ਮੂੰਹ ਵਿੱਚ ਬੋਲਣੇ ਫਜ਼ੂਲ ਸਮਝਾਂ ਮੇਰੀ ਅੱਖ ਗੱਲ ਕਰੇ ਤੇਰੇ ਵਰਗਿਆਂ ਦੇ ਨਾਲ
ਮੈਨਚੈਸਟਰ ਘੁੰਮਦੀ ਰਕਾਨੇ ਜੇ ਲੰਡਨ ਚ ਹੋਈਏ ਮੈਂ ਫੇਰ ਹੁੰਨੇ ਆ ਉਹ ਸਾਨੂੰ ਕਿੱਥੇ ਪਾਉਂਦੀਆਂ ਪਵਾੜੇ ਅੱਖਾਂ ਤੇਰੀਆਂ ਪੈਗ ਘੜੀ ਵਾਲੇ ਨਵ ਨਾਲ ਸ਼ੇਰ ਹੁੰਦੇ ਆ ਮੈਂ ਅੱਖ ਤੇਰੀ ਗੱਭਰੂ ਦਾ ਦਿਲ ਹੈਕ ਕਰ ਦੂ ਨੀ ਭੁੱਲ ਜਾ ਰਕਾਨੇ ਮੁੰਡਾ ਫੋਲੋ ਬੈਕ ਕਰ ਜੂ ਭੁੱਲ ਜਾ ਰਕਾਨੇ ਮੁੰਡਾ ਫੋਲੋ ਬੈਕ ਕਰ ਜੂ ਨਾਈਸ ਬਈ ਨਾਈਸ ਹਾਂ ਹੁਣ ਲੱਗ ਰਿਹਾ ਵੀ ਹਾਂ ਦਿੱਤਾ ਜਵਾਬ ਠੋਕ ਕੇ ਨੀ ਤੂੰ ਕਿੱਥੇ ਮੇਲ ਬਿੱਲੋ ਜੱਟ ਸਹਿਣ ਨਾ ਕਰੇ ਕਿੱਥੇ ਮੇਲ ਬਿੱਲੋ ਜੱਟ ਸਹਿਣ ਨਾ ਕਰੇ ਉਹ ਸਾਡੀ ਜੁੱਤੀ ਗੱਲ ਕਰੇ ਤੇਰੇ ਨਖਰੇ ਦੇ ਨਾਲ ਸਾਡੀ ਟੌਰ ਗੱਲ ਕੁੜੇ ਅਸਮਾਨ ਨਾ ਕਰੇ ਟੌਰ ਗੱਲ ਕੁੜੇ ਅਸਮਾਨ ਨਾ ਕਰੇ ਸਾਡੀ ਜੁੱਤੀ ਗੱਲ ਕਰੇ ਤੇਰੇ ਨਖਰੇ ਦੇ ਨਾਲ ਆ ਦੇਖੋ ਬਈ ਘੈਂਟ ਯਾਰ VFX ਵੀਡੀਓ ਬਹੁਤ ਘੈਂਟ ਲੱਗੀ ਯਾਰ ਮੈਨੂੰ ਬਹੁਤ ਜ਼ਿਆਦਾ ਘੈਂਟ ਲੱਗੀ ਵੀਡੀਓ ਮਤਲਬ ਮੁੰਡਾ ਕੁੜੀ ਇੱਕ ਦੂਜੇ ਨੂੰ ਮਿਹਣੇ ਮਾਰ ਰਹੇ ਸੀਗੇ ਪੂਰੇ ਅਤੇ ਮਤਲਬ ਉਹ ਕਹਿੰਦੀ ਮੈਂ ਨਹੀਂ ਘੱਟ ਉਹ ਕਹਿੰਦਾ ਮੈਂ ਜਮੀ ਨਹੀਂ ਘੱਟ ਹੈ ਨਾ ਅਤੇ ਪਰ ਘੈਂਟ ਸੀ ਯਾਰ ਸਵਾਦ ਆਇਆ ਗਾਣਾ ਸੁਣਨ ਦਾ ਅਤੇ ਬਾਕੀ ਵੀਡੀਓ ਬਹੁਤ ਸੋਹਣੀ ਲੱਗੀ ਮੈਨੂੰ ਪਰਸਨਲੀ ਅਤੇ ਜਿਹੜੇ VFX ਵਗੈਰਾ ਯੂਜ਼ ਕੀਤੇ ਗਏ ਸੀ ਟਰਾਂਜੀਸ਼ਨਾਂ ਯੂਜ਼ ਕੀਤੀਆਂ ਗਈਆਂ ਜੀ ਕਲਰ ਗ੍ਰੇਡਿੰਗ ਸ਼ਾਟ ਲਏ ਗਏ ਸੀ ਹੈ ਨਾ ਸਾਰਾ ਕੁਛ ਬਹੁਤ ਜ਼ਿਆਦਾ ਬੰਬ ਲੱਗਿਆ ਮੈਨੂੰ ਅਤੇ ਬਾਕੀ ਯਾਰ ਵੋਕਲ ਦਾ ਸਿਰਾ ਹੈਗੀ ਆ ਬਾਈ ਦੀ ਯਾਰ ਕੋਈ ਸ਼ੱਕ ਹੀ ਨਹੀਂ ਹੈ ਨਾ ਇਹਦੇ ਵਿੱਚ ਜਿਹੜੇ ਬਾਈ ਨੇ ਲਾਈਵ ਸੁਣੋ ਬਾਈ ਨੂੰ ਤੁਸੀਂ ਇੱਕ ਵਾਰੀ ਜੇ ਤੁਸੀਂ ਲਾਈਵ ਸੁਣ ਲੈਣਾ ਬਾਈ ਨੂੰ ਗਾਉਂਦੇ ਨੂੰ ਫਿਰ ਤੁਸੀਂ ਆਪ ਹੀ ਕਹੋਗੇ ਯਾਰ ਵੀ ਹਾਂ ਬਾਈ ਕਿਆ ਬਾਤ ਆ ਹੈ ਨਾ ਵੋਕਲ ਸਿਰਾ ਬਾਈ ਦੀ ਅਤੇ ਬਾਕੀ ਮਿਊਜ਼ਿਕ ਵੀ ਵਧੀਆ ਸੀਗਾ ਬਾਕੀ ਯਾਰ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਮਿਊਜ਼ਿਕਲੀ ਇੰਨਾ ਮਤਲਬ ਧਿਆਨ ਦਿੱਤਾ ਵੀ ਨਹੀਂ ਗਿਆ ਮੈਂ ਇੱਥੋਂ ਅਤੇ ਮੈਂ ਗਾਣਾ ਇੰਜੋਏ ਕਰ ਰਿਹਾ ਸੀ ਹੈ ਨਾ ਮੈਂ ਵੀਡੀਓ ਵੱਲ ਜ਼ਿਆਦਾ ਧਿਆਨ ਦੇ ਰਿਹਾ ਸੀਗਾ ਗਾਣੇ ਦੇ ਵਿੱਚ ਅਤੇ ਸਵਾਦ ਆਇਆ ਯਾਰ ਕੁੱਲ ਮਿਲਾਇਆ ਕਿ ਘੈਂਟ ਗਾਣਾ ਗਾ ਆਪਾਂ ਸੁਣ ਸਕਦੇ ਹਾਂਗੇ ਵਧੀਆ ਕਾਰਾਂ ਕੂਰਾਂ 'ਚ ਵਜਾ ਸਕਦੇ ਹਾਂਗੇ ਸੋ ਘੈਂਟ ਗਾਣਾ ਸੀਗਾ ਬਾਈ ਬਾਕੀ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਜੇ ਵਧੀਆ ਲੱਗਿਆ ਲਾਈਕ ਕਰ ਦਿਓ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਥੈਂਕਸ ਫੋਰ ਵਾਚਿੰਗ ਗਾਈਸ Signs steadily.